ਬੱਚਿਆਂ ਨਾਲ ਭਰੀ ਸਕੂਲ ਵੈਨ ਦਾ ਹੋਇਆ ਵੱਡਾ ਹਾਦਸਾ। ਵੈਨ ਨੂੰ ਬਚਾਉਂਦੇ ਸਮੇਂ ਪਲਟ ਗਿਆ ਛੋਟਾ ਹਾਥੀ। ਤਾਂ ਦੱਸ ਦਈਏ ਕਿ ਵੱਡਾ ਹਾਦਸਾ ਹੋਇਆ ਹੈ ਜਿੱਥੇ ਸਕੂਲ ਵੈਨ ਜਿਸ ਦੇ ਵਿੱਚ ਕਈ ਬੱਚੇ ਬੈਠੇ ਸੀ ਤਾਂ ਉਸਦੀ ਇੱਕ ਛੋਟੇ ਹਾਥੀ ਦੇ ਨਾਲ ਟੱਕਰ ਹੋ ਗਈ, ਜਿਸ ਕਰਕੇ ਮੌਕੇ ਤੇ ਛੋਟਾ ਹਾਥੀ ਪਲਟ ਜਾਂਦਾ ਹੈ। ਤਾਂ ਮੌਕੇ ਦੀਆਂ ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿੱਥੇ ਕਿ ਵੱਡਾ ਨੁਕਸਾਨ ਹੋ ਗਿਆ ਹੈ। ਦੱਸ ਦਈਏ ਕਿ ਇਹ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ ਜਿੱਥੇ ਛੋਟੇ ਹਾਥੀ ਦੇ ਚਾਲਕ ਦੇ ਦੱਸਣ ਮੁਤਾਬਕ ਉਹ ਟੈਂਟ ਦਾ ਸਮਾਨ ਲੈ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਦੂਸਰੇ ਪਾਸੇ ਤੋਂ ਇੱਕ ਸਕੂਲ ਵੈਨ ਆ ਰਹੀ ਸੀ ਤਾਂ ਉਸਦੀ ਟੱਕਰ ਹੋਣ ਲੱਗੀ ਸੀ। ਤਾਂ ਬਚਾਉਣ ਦੇ ਚੱਕਰ ਦੇ ਵਿੱਚ ਇਸ ਦੇ ਵੱਲੋਂ ਕੱਟ ਮਾਰਿਆ ਗਿਆ, ਜਿਸ ਕਰਕੇ ਇਸ ਦੀ ਗੱਡੀ ਪਲਟ ਜਾਂਦੀ ਹੈ। ਤਾਂ ਦੱਸ ਦਈਏ ਕਿ ਇਸ ਗੱਡੀ ਦੇ ਵਿੱਚ 4 ਵਿਅਕਤੀ ਹੁੰਦੇ ਨੇ ਜੋ ਕਿ ਗੰਭੀਰ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਕਿ ਤੁਰੰਤ ਹਸਪਤਾਲ ਲਿਜਾਇਆ ਜਾਂਦਾ ਹੈ। ਜਦਕਿ ਇਸ ਚਾਲਕ ਦੇ ਮਾਮੂਲੀ ਸੱਟਾਂ ਲੱਗਦੀਆਂ ਨੇ। ਉਹਨਾਂ ਦੱਸਿਆ ਕਿ ਸਕੂਲ ਦੇ ਵਿੱਚ ਕਈ ਬੱਚੇ ਵੀ ਬੈਠੇ ਸੀ ਪਰ ਬੱਚਿਆਂ ਦੇ ਵਿੱਚੋਂ ਕਿਸੇ ਦੇ ਵੀ ਕੋਈ ਸੱਟ ਨਹੀਂ ਲੱਗੀ ਹੈ। ਤਾਂ ਵੇਖ ਸਕਦੇ ਹੋ ਇਹ ਮੌਕੇ ਦੀਆਂ ਤਸਵੀਰਾਂ ਨੇ ਜਿੱਥੇ ਇਸ ਸਕੂਲ ਵੈਨ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਛੋਟਾ ਹਾਥੀ ਪਲਟ ਜਾਂਦਾ ਹੈ ਤੇ ਇਸ ਦੇ ਵਿੱਚ ਬੈਠੇ 3 ਲੋਕ ਗੰਭੀਰ ਜ਼ਖਮੀ ਹੋ ਜਾਂਦੇ ਨੇ, ਜਦਕਿ ਇੱਕ ਸ਼ਖਸ ਚਾਲਕ ਦੇ ਮਾਮੂਲੀ ਸੱਟਾਂ ਹੀ ਲੱਗਦੀਆਂ ਨੇ। ਪਰ ਵੱਡੇ ਹਾਦਸੇ ਤੋਂ ਬਚਾ ਰਿਹਾ ਜਿੱਥੇ ਕਿ ਕਿਸੇ ਵੀ ਬੱਚੇ ਨੂੰ ਕੋਈ ਵੀ ਖਰੋਚ ਤੱਕ ਨਹੀਂ ਆਉਂਦੀ ਹੈ। ਕੇਸ਼ ਕੁਮਾਰ ਮੇਰਾ ਨਾਮ ਜੀ। ਆਪਾਂ ਇੱਧਰੋਂ ਆ ਰਹੇ ਹਾਂ, ਆਪਣੇ ਚੱਲੇ ਆਪਾਂ ਨਵੀਂਪੁਰ ਚੱਲੇ ਟੈਂਟ ਦਾ ਸਮਾਨ ਲੈਣ, ਠੀਕ ਹੈ ਜੀ। ਇੱਧਰੋਂ ਆ ਰਹੇ ਵਰਸੋਲੇ ਵੱਲੋਂ, ਅੱਗੇ ਸਕੂਲ ਦੀ ਗੱਡੀ ਆ ਗਈ ਹੈ, ਠੀਕ ਹੈ ਜੀ। ਉਹਨੂੰ ਬਚਾਉਂਦੇ ਬਚਾਉਂਦੇ ਆਪਣਾ ਹੋ ਗਿਆ ਕੰਮ, ਨੁਕਸਾਨ ਹੋ ਗਿਆ। ਆਪਾਂ 4 ਜਣੇ, ਪਤਾ ਨੀ ਕਿਹੜੇ ਸਕੂਲ ਦੀ ਵੈਨ ਜੀ। ਚੌਵਾਂ ਨੂੰ ਲੱਗੇ ਆ, ਚੌਵਾਂ ਨੂੰ ਬੱਚਿਆਂ ਨਾਲ ਭਰੀ ਸਕੂਲ ਵੈਨ ਦਾ ਹੋਇਆ ਵੱਡਾ ਹਾਦਸਾ। ਵੈਨ ਨੂੰ ਬਚਾਉਂਦੇ ਸਮੇਂ ਪਲਟ ਗਿਆ ਛੋਟਾ ਹਾਥੀ। ਤਾਂ ਦੱਸ ਦਈਏ ਕਿ ਵੱਡਾ ਹਾਦਸਾ ਹੋਇਆ ਹੈ ਜਿੱਥੇ ਸਕੂਲ ਵੈਨ ਜਿਸ ਦੇ ਵਿੱਚ ਕਈ ਬੱਚੇ ਬੈਠੇ ਸੀ ਤਾਂ ਉਸਦੀ ਇੱਕ ਛੋਟੇ ਹਾਥੀ ਦੇ ਨਾਲ ਟੱਕਰ ਹੋ ਗਈ, ਜਿਸ ਕਰਕੇ ਮੌਕੇ ਤੇ ਛੋਟਾ ਹਾਥੀ ਪਲਟ ਜਾਂਦਾ ਹੈ। ਤਾਂ ਮੌਕੇ ਦੀਆਂ ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿੱਥੇ ਕਿ ਵੱਡਾ ਨੁਕਸਾਨ ਹੋ ਗਿਆ। ਦੱਸ ਦਈਏ ਕਿ ਇਹ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ ਜਿੱਥੇ ਛੋਟੇ ਹਾਥੀ ਦੇ ਚਾਲਕ ਦੇ ਦੱਸਣ ਮੁਤਾਬਕ ਉਹ ਟੈਂਟ ਦਾ ਸਮਾਨ ਲੈ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਦੂਸਰੇ ਪਾਸੇ ਤੋਂ ਇੱਕ ਸਕੂਲ ਵੈਨ ਆ ਰਹੀ ਸੀ ਤਾਂ ਉਸਦੀ ਟੱਕਰ ਹੋਣ ਲੱਗੀ ਸੀ। ਤਾਂ ਬਚਾਉਣ ਦੇ ਚੱਕਰ ਦੇ ਵਿੱਚ ਇਸ ਦੇ ਵੱਲੋਂ ਕੱਟ ਮਾਰਿਆ ਗਿਆ, ਜਿਸ ਕਰਕੇ ਇਸ ਦੀ ਗੱਡੀ ਪਲਟ ਜਾਂਦੀ ਹੈ। ਤਾਂ ਦੱਸ ਦਈਏ ਕਿ ਇਸ ਗੱਡੀ ਦੇ ਵਿੱਚ 4 ਵਿਅਕਤੀ ਹੁੰਦੇ ਨੇ ਜੋ ਕਿ ਗੰਭੀਰ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਕਿ ਤੁਰੰਤ ਹਸਪਤਾਲ ਲਿਜਾਇਆ ਜਾਂਦਾ ਹੈ। ਜਦਕਿ ਇਸ ਚਾਲਕ ਦੇ ਮਾਮੂਲੀ ਸੱਟਾਂ ਲੱਗਦੀਆਂ ਨੇ। ਉਹਨਾਂ ਦੱਸਿਆ ਕਿ ਸਕੂਲ ਦੇ ਵਿੱਚ ਕਈ ਬੱਚੇ ਵੀ ਬੈਠੇ ਸੀ ਪਰ ਬੱਚਿਆਂ ਦੇ ਵਿੱਚੋਂ ਕਿਸੇ ਦੇ ਵੀ ਕੋਈ ਸੱਟ ਨਹੀਂ ਲੱਗੀ ਹੈ। ਤਾਂ ਵੇਖ ਸਕਦੇ ਹੋ ਇਹ ਮੌਕੇ ਦੀਆਂ ਤਸਵੀਰਾਂ ਨੇ ਜਿੱਥੇ ਇਸ ਸਕੂਲ ਵੈਨ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਛੋਟਾ ਹਾਥੀ ਪਲਟ ਜਾਂਦਾ ਹੈ ਤੇ ਇਸ ਦੇ ਵਿੱਚ ਬੈਠੇ 3 ਲੋਕ ਗੰਭੀਰ ਜ਼ਖਮੀ ਹੋ ਜਾਂਦੇ ਨੇ, ਜਦਕਿ ਇੱਕ ਸ਼ਖਸ ਚਾਲਕ ਦੇ ਮਾਮੂਲੀ ਸੱਟਾਂ ਹੀ ਲੱਗਦੀਆਂ ਨੇ। ਪਰ ਵੱਡੇ ਹਾਦਸੇ ਤੋਂ ਬਚਾ ਰਿਹਾ ਜਿੱਥੇ ਕਿ ਕਿਸੇ ਵੀ ਬੱਚੇ ਨੂੰ ਕੋਈ ਵੀ ਖਰੋਚ ਤੱਕ ਨਹੀਂ ਆਉਂਦੀ ਹੈ। ਕੇਸ਼ ਕੁਮਾਰ ਮੇਰਾ ਨਾਮ ਜੀ। ਆਪਾਂ ਇੱਧਰੋਂ ਆ ਰਹੇ ਹਾਂ, ਆਪਣੇ ਚੱਲੇ ਆਪਾਂ ਨਵੀਂਪੁਰ ਚੱਲੇ ਟੈਂਟ ਦਾ ਸਮਾਨ ਲੈਣ, ਠੀਕ ਹੈ ਜੀ। ਇੱਧਰੋਂ ਆ ਰਹੇ ਵਰਸੋਲੇ ਵੱਲੋਂ, ਅੱਗੇ ਸਕੂਲ ਦੀ ਗੱਡੀ ਆ ਗਈ ਹੈ, ਠੀਕ ਹੈ ਜੀ। ਉਹਨੂੰ ਬਚਾਉਂਦੇ ਬਚਾਉਂਦੇ ਆਪਣਾ ਹੋ ਗਿਆ ਕੰਮ, ਨੁਕਸਾਨ ਹੋ ਗਿਆ। ਆਪਾਂ 4 ਜਣੇ, ਪਤਾ ਨੀ ਕਿਹੜੇ ਸਕੂਲ ਦੀ ਵੈਨ ਜੀ। ਚੌਵਾਂ ਨੂੰ ਲੱਗੇ ਆ, ਚੌਵਾਂ ਨੂੰ ਕਾਗਜ਼ ਲੈ ਕੇ ਕੱਢ ਕੇ ਵੇਖਣੇ ਹੁਣ ਜਾ ਕੇ, ਕਹਿੰਦੇ ਕਾਗਜ਼ ਲੈ ਲਓ ਸਾਡੇ ਕੋਲ ਆ ਗਏ।